ਦਾਂ ਪ੍ਰੈਸ। ਤਾਰ ਲਿਆ ਅਗਲੇ ਵਿੱਚ ਮੈਂ ਕੋਇਲ ਬਣ ਕੇ ਉਹਨੂੰ ਕਰਾਂ ਕਲੀਅਰ। ਓਏ ਉਹਨੇ ਫਿਰ ਦੁਬਾਰਾ ਉਹਨੂੰ ਘੱਲਾਂਗਾ ਉਹਦੇ ਚਾਰਜਰ ਲਈ ਤੇ ਫਿਰ ਉਹਨੂੰ ਫੁੱਟੇਗਾ। ਚਲਾ ਵੇ ਫੈਂਸੀ ਦਵਾ ਅਰੇ ਚੱਲਿਆ ਕੇ ਤੂੰ ਕਰਵਾ ਲਈ ਯਾਰ ਬਾਹਰ ਨਹੀਂ ਚੱਲਿਆ ਕੇ ਨੂੰ ਨਹੀਂ ਪੈਣਾ। मार कर ले आज सही है। पढ़ते रहते हैं। जो चार्जर है ना वो गद्दीदार आता है। Var 5 साल बाद सारा बड़ी ना सराह रख लेना है असरा ऊंचे पा दे अनीने पा दे ऊंचे हो गए अंदर हो गए मैं दो हाथ पेटे दूंगी नहीं जाके साथ ही क्यों ना
ਯਾਰ ਕੀ ਰਹਿ ਗਿਆ